चावल आए हाय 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 चस्के आ गए ना मजे। हाँ, ये लुक चेक करो पहना पराओ मजा आएगी। हाँ जी बिल्कुल भाड़ियों पहना पराओ गुड मॉर्निंग है ना सलाम अलैकुम। उम्मीद है कि सारे पहना परा ठीक हो सो वालो सो अल्लाह पाक ने हिफ़्ज़ो अमान चो सो तो किसी को माशाल्लाह रेडी शेडी हो गया अल्हम्दुलिल्लाह व्लॉग हो गया स्टार्ट। सो सब तो पहले वेलकम बैक न्यू व्लॉग। हाँ जी बिल्कुल माड़िए भैनो तो माड़े भ्रा और मेरे बुजुर्गो गुड मॉर्निंग मॉर्निंग होगी व्लॉग हो गया स्टार जनाब मसे उठे छुटे रेडी शेडी हो गया तो जनाब आज ना मौसम तक किसी को पिछे सो कि चाड़ छाड़ नजर आए थे मौसम बड़ा वधिया किस्म ना और आज जनाब हूँ जुलिया मामा के स्कूलों पहले चासा उस तो बाद जनाब आज ना व्लॉग बड़ा वधिया किस्म ना आज जनाब कोई दिल सा कि कोई कार कुकिंग की जाए फैमिली तय कोई जनाब रोज़ा ही काफ़ी दिन हो गए बाहर खाने इधर खाने तो मैं जनाब आज कुकिंग जो बनासा जनाब चिकन वाइट पुलाओ जनाब वधिया किस्म इंशाल्लाह रेसिपी उस शेयर कर सा तो ए जनाब तक उन्हें इधरों काली चढ़ी है इन्हें बस दुआ करो बुरान रखमना नजूल हो ऐ जनाब तो किसी को माशाल्लाह खूबसूरत वैदर ऐ जनाब सारा चेक करी गिनो ना कितना खूबसूरत चढ़ छड़ पे हुए तो बिल्कुल वधिया किस्म का वैदर हूँ जनाब देर ना करने जुलने हैं पहले मामा के स्कूलों जाने फिर चावल शावल करना फिर जनाब क्या क्या है आज दिल सा के बीफ पुलाव बनाओ पर बीफ से पता है कि वेनसडे ना दिन आज तो वेनसडे ने दिन पाकिस्तान में दो दिन छुट्टी होनी ट्यूजडे और वेनसडे दो दड़े गोश्त नहीं लभना से चिकन लभना फिर मैं सोचा कि चिकन जो छिकी किन्ने तो चलो जनाब हूँ जुलने ये चीज़ा वगैरह किन्ने तो फिर इंशाल्लाह ऐसा कार तो फिर अगर जनाब उस दसने चिकन पुलाओ इंशाल्लाह बिल्कुल माड़ियों भैन पुलाओ जनाब तुम्हें दसिया सा कि जमान चौक जाना कोई गोश्त वगैरह किन्ना गोश्त तो नहीं लभी सकता चलो अगू जो चिकन किसा दिता इस टाइम आई गया मावे आज अपनी दुकान पर इतों जनाब किन्ने से चावल तुम्हें दसिया सके स्पेशल किस्म की बिरयानी रेसिपी बन सी तो उन्हें जनाब तो किसी को शॉप ने अंदर आए हुए हैं इतों जनाब चावल शावल किन्ने तो मामा के स्कूलों में चाहिए हेलो हेलो आ गए ये क्या चाहिए भाई कंप्यूटर शीटा दस ना चेक कराओ जी वाह जी वाह पता नहीं क्या लिखा कोई लिखा उसे भैन भ्रा चेक करी सकने मामा नहीं और क्या पढ़िया जी बहुत सारा पढ़िया जी है क्या खास चिकन चिकन खास चिकन चावल खास स्पेशल किस्म ने वाह जी वाह वाजिद साहब इधर बाने पे तोलने पे जनाब चावल कुछ तोलने पे तो आसा जनाब चावल तोलसा दुकान सारे चेक करी कि ना माशाल्लाह जबरदस्त मावे आजम ने दुकान इतना हर चीज़ लभी जानी ओ जनाब बैठे असने राजा वसीम साहब माशाल्लाह रटे ने अंकल आजम उधर बाहर ये जनाब उन्होंने दोस्त करीबी तो ये जनाब बेहने उन्हें इतना नाल गप शप मारने चलो जनाब उन्हें चावल किलो वाजिद है चावल एरा देना असा कि डेढ़ किलो मैम ठीक है ना कोई जूस जूस किनसे क्या किनसे क्या लोगे ऐ चीज़ा चीज़ा थी हाँ मामा कोई हाँ हाँ मामा कोई चौको हाँ चाहिए किन आखिर तभी किने हाँ ये दो तो चाहिए किन सारे आखिर तभी तापा है तभी है जना मामा जनाब चीज़ा चीज़ा किन्नी भी हाँ जी अंकल सलाम अलैकुम ठीक है सर ठीक है और अमन मान है रोजे बेहतरीन जा रहे माशाल्लाह मेला हो गया चावल आसान हो गया डन हाँ जी क्या किसो क्रिप्स हाँ तो चाहिए है कितने तोले नहीं दो किलो मैं डेढ़ किलो हाँ सर पापा कोई कान साफ करिया करो उठा भाई ले दो किलो ना ना डेढ़ डेढ़ किलो दे चलो जी मामा करीब आप आखिर गए चलो डन जनाब ये चीजा हुई तो हम अगर जनाब जुले चिकन किन्ने जुले इंशाल्लाह आज जनाब जबरदस्त किस्म की जनाब पुलाओ की रेसिपी शेयर कर सकते जनाब तकी सकने उन्हें क्या चूजे दुकाना पर आई जाते निके निके चूजे बेशुमार ते कुकर शुकड़े है जनाब तकी सकने चूचे दो घर खड़े हुए मैम वो तो किसी चूजा जनाब हूँ टकवाने तक ही उड़ा है मैम चूजा थोड़े नाइस चूचे पसंद जनाब मामा के चूचे पसंद है
ਇਹਦਾ ਜਨਾਬ ਮੈਂ ਚੂੜੇ ਚੂੜਾ ਖਵਾਉਣਾ ਕੋਈ ਜੱਸੀ ਅਸੀਂ ਕਾਲ ਦਿੰਦੇ ਹਾਂ ਤਾਂ ਫਿਰ ਕੁਕਿੰਗ ਸ਼ੁਰੂ ਕਰਦਾ ਇਨ ਸ਼ਾਲਾ ਅੱਜ ਜਿਵੇਂ ਵਲੋਗ ਆਉਣਾ ਪੈਣਾ ਪਲਾ ਕੇ ਬੜਾ ਵਧੀਆ ਇੱਕ ਤਰ੍ਹਾਂ ਲੱਗਦੀ ਇਹ ਜਨਾਬ ਚੈੱਕ ਕਰੋ ਹਾਂ ਚੂਚੇ ਚੂਚੇ ਮਾਸ਼ਾਅੱਲਾ ਬਿਹਤਰੀਨ ਜਨਾਬ ਸਿਸਟਮ ਹੈ ਉਹ ਪਾਈ ਜੀਜ਼ ਟੁਕਣੇ ਪੇ ਠੀਕ ਹੈ ਅੱਗੇ ਇੱਧਰ ਕੋਲ ਜ਼ਮਾਨ ਚੌਕ ਜਨਾਬ ਵਾਮ ਇਲਾਕਾ ਆਈ ਰਿਹਾ ਤਾਂ ਵਾਮ ਇਲਾਕਾ ਜੇ ਰਿਹਾ ਜਨਾਬ ਚਾਰ ਚੜ੍ਹ ਤੱਕ ਚਾਰ ਚੜ੍ਹ ਪਏ ਬਾਰਿਸ਼ ਵੀ ਇਨਸ਼ਾਅੱਲਾ ਆਈ ਰਿਹਾ ਕਹਿਣੇ ਬਾਰਿਸ਼ ਵੀ ਇਨਸ਼ਾਅੱਲਾ ਦੁਆ ਕਰੋ ਕਿ ਪੁਰਾਣੇ ਰਕਮਤਾਂ ਨੂੰ ਜ਼ਰੂਰ ਆ ਤਾਂ ਕਿਸ ਤਰ੍ਹਾਂ ਮਾਸ਼ ਖੂਬਸੂਰਤ ਮਾਸ਼ਾ ਚਾਹੁੰਦਾ ਮੰਦਰ ਨੀਰਾਂ ਬੰਦੇ ਨੇ ਕਿੰਨੇ ਖੂਬਸੂਰਤ ਕੋਠੀ ਛੋਟੀ ਨਜ਼ਰ ਆਈ ਰਹੀ ਤਾਂ ਵਧੀਆ ਜਨਾਬ ਮਾਹੌਲ ਆ ਤਾਂ ਚਲੋ ਜਨਾਬ ਉਹਨਾਂ ਨੂੰ ਦੱਸੀ ਦੱਸੀ ਕੁੱਕੜ ਆਪਣਾ ਟਕਵਾਉਣੇ ਆ ਤਾਂ ਫਿਰ ਕਾਰ ਜੁਲਣਾ ਫਿਰ ਅੱਗੇ ਇਨਸ਼ਾਅੱਲਾ ਪ੍ਰੋਸੈਸ ਹੋਈ ਸਾਰੇ ਚੈੱਕ ਕਰਾ ਸਾਂ ਬਾਹਰ ਆਈ ਗਿਆ ਸਾਂ ਤੁਸੀਂ ਦੱਸਿਆ ਸਾਂ ਕਿ ਬਾਰਿਸ਼ ਆਈ ਰਹੀ ਬੜੀ ਸਖ਼ਤ ਕਿਸਮ ਨਹੀਂ ਤਾਂ ਹੁਣ ਜਨਾਬ ਬਾਹਰ ਆਈ ਗਿਆ ਓਏ ਹੋਏ ਤੱਕਣਾ ਜਨਾਬ ਆਉਂਦੀ ਆਈ ਕਿ ਨਹੀਂ ਇੱਕਦਮ ਓ ਹੋ ਖੂਬਸੂਰਤ ਵੈਦਰ ਆਈ ਗਿਆ ਮੈਂ ਚਲੋ ਭੈਣਾ ਭਰਾ ਕੀ ਜ਼ਰਾ ਬਾਰਿਸ਼ ਦਾ ਵੀ ਮਾਹੌਲ ਦੱਸੀ ਰਿਹਾ ਕਸਮ ਸੇ ਬੜਾ ਖੂਬਸੂਰਤ ਵੈਦਰ ਆ ਠੱਡੀ ਠੱਡੀ ਵਾਹ ਚੱਲੀ ਪਈ ਨੇ ਮਾਸ਼ਾਅੱਲਾ ਖੂਬਸੂਰਤ ਜਨਾਬ ਰੋਜ਼ਾ ਗੁਜ਼ਰਨਾ ਪਿਆ ਤਾਂ ਹੁਣ ਜਨਾਬ ਘਰ ਆਈ ਗਿਆ ਸਾਂ ਤਾਂ ਹੁਣ ਜਨਾਬ ਉੱਪਰ ਜੁੱਸਾ ਖਿੱਚਿਆ ਚ ਇਨਸ਼ਾਅੱਲਾ ਤਾਂ ਉੱਥੇ ਜਿਹੜੀ ਜਨਾਬ ਰੈਸਪੀ ਸ਼ੁਰੂ ਕਰਨੇ ਆ ਚਿਕਨ ਵਾਈਟ ਕਰਾਈ ਓਏ ਓਏ ਭੈਣਾ ਭਰਾ ਤਾਂ ਬੱਦਲ ਬਹੁਤ ਚਮਕਣਾ ਪਿਆ ਓਏ ਹੋਏ ਤਾਂ ਇਸ ਸਾਈਡ ਇਹ ਜਨਾਬ ਸੰਗੀ ਆਵਾਜ਼ ਆਈ ਰਹੀ ਤਾਂ ਕਹਿੰਦੇ ਆਉਂਦੀ ਐਤਕਾਲ ਸੋਹਣੇ ਸੋਹਣੇ ਜ਼ਬਰਦਸਤ ਬੂਟੇ ਛੂਟੇ ਹਲੀ ਰਹੇ ਸਾਰਾ ਕੁਝ ਤਾਂ ਮੈਂ ਚਲੋ ਭੈਣਾ ਭਰਾ ਕੀ ਥੋੜ੍ਹਾ ਜਿਹਾ ਮਾਹੌਲ ਵੀ ਦੱਸੀ ਗਾ ਨਾ ਖੂਬਸੂਰਤ ਵਾਹ ਚੁਣੀ ਰਹੀ ਤਾਂ ਮੈਂ ਮਸੀਹ ਦਿੱਤਾ ਤਾ ਕਰਨਾ ਚੁਣਦੇ ਆ ਅੰਦਰ ਕਿਹਾ ਕਿ ਬਿਜਲੀ ਸ਼ਿਜਲੀ ਚਮਕਣੀ ਵੀ ਸਾਰਾ ਕੁਝ ਮੈਂ ਸਿਰਫ ਨਹੀਂ ਮੈਂ ਚਲੋ ਭੈਣਾ ਭਰਾ ਕੇ ਨਹੀਂ ਥੋੜ੍ਹਾ ਜਿਹਾ ਵੈਦਰ ਵੀ ਚੈੱਕ ਕਰਾਈ ਹੋਣਾ ਨਾ ਕਿ ਵਧੀਆ ਕਿਸਮ ਦਾ ਜਨਾਬ ਵੈਦਰ ਆ ਇੱਧਰ ਅਗਰ ਇੱਧਰ ਚੈੱਕ ਕਰੋ ਤਾਂ ਜਨਾਬ ਜ਼ਬਰਦਸਤ ਜਨਾਬ ਮਾੜਾ ਡੇਰਾ ਸ਼ਰਾ ਉਹ ਮਾੜਾ ਬਹਿੜਾ ਵੀ ਖਲਤਾ ਉਹ ਸਾਰਾ ਕੁਝ ਹੈ ਤਾਂ ਚਲੋ ਜਨਾਬ ਹੁਣ ਜੁੜਨੇ ਆ ਸਿੱਧੇ ਸਿੱਧੇ ਅੰਦਰ ਖਿੱਚਣਾ 'ਚ ਤਾਂ ਇਨਸ਼ਾਅੱਲਾ ਬੱਲੇ ਬੱਲੇ ਚੀਜ਼ਾਂ ਚੀਜ਼ਾਂ ਕੱਟਣੇ ਆ ਇਸ ਟਾਈਮ ਟਾਈਮ ਹੋਈ ਆ 3:30 ਵਜੇ ਨਾ ਸਾਰੇ ਕੋਲ ਰੱਖਸਾਂ ਤਾਂ ਅਫਤਾਰੀ ਤੱਕ ਜਨਾਬ ਸਾਰਾ ਸਮਾਨ ਹੋ ਸੀ ਰੈਡੀ ਚਲੋ ਆਈ ਕਿਉਂ ਦਰਵਾਜ਼ਾ ਕਰਨੇ ਆ ਬੰਦ ਇਹ ਜਨਾਬ ਦਰਵਾਜ਼ਾ ਠੀਕ ਹੈ ਦਰਵਾਜ਼ਾ ਹੋਈ ਆ ਬੰਦ ਤਾਂ ਹੁਣ ਜਨਾਬ ਸਿੱਧੇ ਹੈ ਜਨਾਬ ਤੱਕ ਸਿੱਖਣੇ ਸਿਸਟਮ ਬਿਹਤਰੀਨ ਹੈ ਜਨਾਬ ਮਾੜੀ ਗੱਡੀ ਖਲਤੀ ਵੀ ਆਪੋ ਹੀ ਕਾਰ ਹੈ ਤਾਂ ਚਲੋ ਸਿਰ ਮੈਂ ਦੱਸਣਾ ਸਾਂ ਮੈਂ ਚਲੋ ਭੈਣਾਂ ਭਰਾ ਕੇ ਨਹੀਂ ਜ਼ਰਾ ਬਾਰਿਸ਼ ਨਾ ਮੌਸਮ ਵੀ ਦੱਸੀ ਉਹਨਾਂ ਨੇ ਘੜੀਆਂ ਸ਼ੁਰੂ ਹੋਈ ਪਈਆਂ ਹਾਏ ਹਾਏ ਸੋਹਣਾ ਮੌਸਮ ਹੈ ਚਲੋ ਭੈਣਾਂ ਭਰਾ ਲੁੱਕ ਐਟ ਦਿਸ ਵਾਹ ਇਹ ਤਾਂ ਬਾਰਿਸ਼ ਜ਼ਬਰਦਸਤ ਮੌਸਮ ਹੋਈ ਆ ਸੋਹਣਾ ਵੈਦਰ ਤਿਆਰ ਜਨਾਬ ਤੱਕੀ ਸਕਣੇ ਹੋ ਬਾਰਿਸ਼ ਲੱਗੀ ਵੀ ਆਹ ਹਾ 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 ਕਿੰਨਾ ਖੂਬਸੂਰਤ ਵੈਦਰ ਆ ਮੈਂ ਚਲੋ ਵੀਡੀਓ ਤਾਂ ਬਣਸੀ ਬਣਸੀ ਕੁਕਿੰਗ ਨਹੀਂ ਪਰ ਮੈਂ ਬਾਰਿਸ਼ ਵੀ ਤਾਂ ਇੰਜੋਏ ਕਰਨੀ ਅਤੇ ਭੈਣਾਂ ਭਰਾ ਕੇ ਜ਼ਾਹਰੀ ਗੱਲ ਆ ਦੱਸਣਾ ਕਿ ਕਿੰਨਾ ਖੂਬਸੂਰਤ ਵੈਦਰ ਆ ਪਾਕਿਸਤਾਨ ਵਿੱਚ ਮੇਰਾ ਕਸਮ ਸੇ ਮਜ਼ਾ ਆਈ ਗਿਆ ਚੈੱਕ ਕਰਾਉਣ ਉਹ ਸਕੂਨ ਆਈ ਗਿਆ ਕਸਮ ਸੇ ਬਹੁਤ ਠੱਡੀ ਆਵਾਜ਼ ਚੱਲਣੀ ਪਈ ਖੂਬਸੂਰਤ ਬਾਰਿਸ਼ ਹੈ ਔਰ ਖੂਬਸੂਰਤ ਬਾਰਿਸ਼ ਨੇ ਮੌਸਮ ਵਿੱਚ ਪੁਲਾਓ ਦੀ ਜਿਹੜੀ ਰੈਸਪੀ ਹੈ ਨਾ ਇੱਕ ਵਾਰੀ ਇਨਸ਼ਾਅੱਲਾ ਬਣਸੀ ਨਾ ਅਤੇ ਇੱਕ ਵਾਰੀ ਮੈਂ ਪੂਰੀ ਪੂਰੀ ਝੱਸ ਆਈ ਗਿਆ ਸੀ ਅਤੇ ਮੈਂ ਚਲੋ ਹੁਣ ਮਜ਼ੀਦ ਨਾ ਸਿੱਝਣਾ ਕਿ ਕਾਫੀ ਸਿੱਝੀ ਗਿਆ ਫੋਨ ਹੀ ਮਾੜਾ ਸਿੱਝੀ ਗਿਆ ਤਾਂ ਹੁਣ ਜਨਾਬ ਸਿੱਧੇ ਜੁਲੇ ਆ ਪਰ ਕੋਈ ਕੁਤਰਨੇ ਕਤਰਨੇ ਆ ਬੁੱਢੀ ਤਾਂ ਕੁਤਰਨੇ ਜੋ ਵੀ ਕੋਣੀ ਪਾਣੀ ਜੇ ਕਿ ਕੁਤਰਨੇ ਉਹ ਬਣਾਓ ਜੇ ਕਿ ਮਰਜ਼ੀ ਕਰੋ ਮਾੜੇ ਕੋਲ ਨਾ ਛੇੜੇ ਕਹਿ ਕੇ ਆਂਡੀ ਰੈਸਪੀ ਤੁਸਾਂ ਹੈ ਇਹ ਤੁਸਾਂ ਜਾਣਾ ਤੁਸਾਂ ਕੰਮ ਜਾਣਾ ਅਤੇ ਚਲੋ ਹੁਣ ਜੁਲਨੇ ਆ ਤਾਂ ਅਗਲੇ ਫਿਰ ਪ੍ਰੋਸੈਸ ਕੁੱਕਣੇ ਸ਼ੁਰੂ ਕਰਨੇ ਇਨਸ਼ਾਅੱਲਾ ਬਿਲਕੁਲ ਜਨਾਬ ਤੱਕੀ ਸਕਦੇ ਹਾਂ ਉੱਪਰ ਆਈ ਗਿਆ ਫਾਈਨਲੀ ਪ੍ਰੋਸੈਸ ਚੀਜ਼ਾਂ ਕਿੰਨੀਆਂ ਆ ਹੁਣ ਇਨਸ਼ਾਅੱਲਾ ਪ੍ਰੋਸੈਸ ਜਾਰੀ ਕਰਨੇ ਆ ਟਮਾਟਰ ਅਤੇ ਪਿਆਜ਼ ਕੁਤਰਨੇ ਆ ਬਿਸਮਿਲਲਾ ਕਰਨੇ ਆ ਬਿਸਮਿਲਲਾ ਬਸ਼ਰ ਪੁੱਤਰ ਇੱਕ ਵਾਰੀ ਮਜ਼ਾ ਆਇਆ ਅਸੀਂ ਇਨਸ਼ਾਅੱਲਾ ਪਿਆਜ਼ ਨਾ ਪਹਿਲਾਂ ਛੇਦੀ ਕਿੰਦਾ ਸ਼ਾਰ ਸ਼ਾਰ ਨਹੀਂ ਮੈਂ ਇਸ ਕਹਿੰਦਾ ਪਿਆਜ਼ ਕਿਹਾ ਗਿਆ ਅਮਰੇਲ ਤੋਂ ਬਾਅਦ ਮੈਂ ਕੁਤਰਸਾਂ ਇਨਸ਼ਾਅੱਲਾ ਕਰਨੇ ਦੇ ਨਾਲ ਇਹ ਦੱਸੀ ਦੱਸੀ ਬਾਰਿਸ਼ ਹੀ ਬੜੀ ਖੂਬਸੂਰਤ ਲੱਗੀ ਸੀ ਮੋਮਬੱਤੀ ਬੜੀ ਕਣੀਆਂ ਖਲੀ ਗਈਆਂ ਫੁੱਟਾ ਦਮਾਣਾ ਅਲਹਮਦੁਲਿਲਾ ਡਨ ਹੋਈ ਗਿਆ ਜਨਾਬ ਇਹ ਜਨਾਬ ਤੱਕੀ ਸਕਦੇ ਹੋ ਟਮਾਟਰ ਇਹ ਵੀ ਕੁਤਰਨੇ ਆ ਬਿਸਮਿਲਲਾ ਰਹਿਮਾਨ ਰਹਿਮ ਇਹ ਜਨਾਬ ਟਮਾਟਰ ਆਈ ਗਿਆ ਹੁਣ ਟਮਾਟਰ ਦੇ ਜਿਹੜੇ ਬੀਜ ਨੇ ਆਈ ਡੋਂਟ ਲਾਈਕ ਦਿਸ ਮੇ ਬੀ ਨਹੀਂ ਪਸੰਦ ਇਹ ਜਨਾਬ ਟਮਾਟਰ ਕੁਤਰੀ ਦਾ ਛੋਰੀ ਸਲਾਈਸਾਂ ਕੁਤਰ ਸਕਦੇ ਗਲੀ ਜਾ ਸਕਦੀ ਇਨਸ਼ਾਅੱਲਾ ਨਵੀਂ ਰੈਸਪੀ ਹੈ ਇਨਸ਼ਾਅੱਲਾ ਭੈਣਾ ਭਰਾ ਕਿ ਇਨਸ਼ਾਅੱਲਾ ਪਸੰਦ ਸੀ ਰੈਸਪੀ ਨਹੀਂ ਰਿਹਾ ਚਿਕਨ ਵਾਈਟ ਪੁਲਾਓ ਬੀਫ ਤਾਂ ਨਹੀਂ ਲੱਭਾ ਪਰ ਬੀਫ ਵਾਲੀ ਹੋਣੀ ਪਰ ਮੈਂ ਚਲੋ ਚਿਕਨ 'ਚ ਗੁਜ਼ਾਰਾ ਕਰ ਸੀ ਉਸੇ ਪਾਕਿਸਤਾਨੀ ਕੌਮ ਜਗਾੜੂ ਤਾਂ ਹੈ ਨਾ ਡਨ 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 ਚਲੋ ਜਨਾਬ ਪਾਣੀ ਚੀਜ਼ਾਂ ਹੋ ਗਈਆਂ ਜਨਾਬ ਕੁਕਿੰਗ ਦਾ ਪ੍ਰੋਸੈਸ ਜਾਰੀ ਹੈਗਾ ਕੋਲ ਆਈ ਜਾਓ ਜਨਾਬ
मसाले जनाब है देखी सकने तेज पत्ते है कि त्रै चार दालचीनी यह जनाब दालचीनी पेगी या लौंग जनाब छे तो सात दाने लौंग ले आइए ठीक है जनाब सौंफ साबुत जीरा ये बादियाने फूल जनाब त्रै चार दाने बादियाने फूल आइए जो क्या इसकी क्या है काली मिर्च मिर्च चार तो पांच दाने जनाब सब्ज़ इलायची ऑयल आई गया ठीक है ऐ जनाब ऑयल पे गया दही सी जो बस चिकन और सारियां फाइनली चीजें हो गया सियां त रहना सा दही जनाब त ऐ जनाब तो किस करे बिस्मिल्लाह करे दही बने पे ठीक है ऐ जनाब सारा हो गया प्रोसेस जनाब दही भाई किंदा जनाब टमाटर आई गए ठीक है हुन ऐ जनाब टमाटर बने हैं टमाटर पे गए प्याज आई गया ऐ जनाब तक इसको प्याज बने हैं ऐ जनाब प्याज आई गया सारा आगे जी दोस्तों तक ही दाम नमक जरा बने हैं हसबे आई गया पर एक दो चम्मच करवाने छह चम्मच बहुत जनाब लूणे नहीं है सारी चीजें पे गए 2 लीटर इसी जनाब पानी पे सी ऐ जनाब तक इस पानी बने के सी एक को आज जनाब तो अब बाल है चूल्हा बिस्मिल्लाह करी थे आज जनाब चूल्हा भरी गया ते वो सारा सामान जनाब इसे पे ही गया ना तो जनाब आसा लाई ला इसकी ते आज जनाब तो था ये सारे गए ये चीज़ा सारे मिक्स हो गई हैं और इस पर दही और नया तक ना जनाब तक चूजा आधा घंटा लगसी इस चूजे की गलने थे अदरक लहसुन पेस्ट ना मशीन ठीक ही तब है तब इसकी लाने हैं थे आज अब डन नहीं किया पेस्ट अदरक लहसुन पेस्ट ग्राइंड करी किंतु ऐसा ना चाहे या इसमें ना ਉਹ ਜਨਾਬ ਇਸੇ ਚ ਪਾਣੇ ਆ ਪੇਸਟ ਐ ਜਨਾਬ ਪੇਸਟ ਪੇ ਲਿਆ ਤਾਂ ਉਹ ਇਸਕੀ ਦੁਬਾਰਾ ਦੋ ਚਾਰ ਕਰਨੇ ਪੇ ਕਵਰ ਆ ਬਰਾਉ ਇਹ ਜਨਾਬ ਹੋਈ ਗਿਆ ਤਾਂ ਉਹ ਇਸੀ ਦੋ ਜਨਾਬ ਚੀਜ਼ਾਂ ਬਣੀਆਂ ਵੀ ਜਨਾਬ ਲਾਣੇ ਆ ਆਹਾ ਕਸ਼ਬਈਆਂ ਦੇ ਬੰਦੇ ਬੜੇ ਸੋਹਣੇ ਇਸਨੇ ਪੇ ਐ ਜਨਾਬ सकने हो आई गया जनाब इसके आपने जीरा पाउडर ये जीरा पाउडर जनाब बाने हैं ठीक है जीरा पाउडर पे गया अब दरवन मर्चा आई गई हैं उन्हें बाने हैं कितनी बाड़ी हैं दो काफी हैं आज जनाब एक दो स्पाइसी हैं दरवन मर्चा पे गई हैं जनाब तकिस में आप फाइनली चावल आई गए चावल बने चावल जनाब बन गए चावल जनाब मिक्स करने चावल देंगे मिक्स चावल जनाब इसकी कट करने हैं दोबारा ताकि पानी हो जरा को प्रोग्राम बढ़ गया बहुत अच्छी थी ਕੱਢ ਗਿਓ ਹਾਏ ਹਾਏ ਕੱਜੀ ਉਹਦਾ ਪੈਰਾਂ ਭਰਾਓ ਪ੍ਰੋਸੈਸ ਤੇ ਉਹ ਜਨਾਬ ਇਸ ਕੀ ਤੋਂ ਦੇ ਰਹੇ ਦੇਣਾ ਫਿਰ ਇਨਸ਼ਾਅੱਲਾ ਦਮ ਸ਼ਾਲ ਦਾਣਿਆ ਤਾਂ ਵਧੀਆ ਕਿਸਮ ਦੇ ਪੈਰਾਂ ਭਰਾਓ ਆਇਕ ਵਾਰੀ ਵੀ ਸਕੀ ਮੂੰਹ ਵਿੱਚ ਪਾਣੀ ਇਨਸ਼ਾਅੱਲਾ ਐਸੀ ਤੇ ਜਨਾਬ ਵਾਈਟ ਪੁਲਾਓ ਜਨਾਬ ਤੇ ਬਣਾਈ ਦੱਸਣਾ ਪਿਆ ਥੋੜਾ ਪਾਪਾ ਉਸਮਾਨ ਆਇਕ ਵਾਰੀ ਸੋ ਇੱਛਾ ਸੀ ਸੀ ਚਲੋ ਉਸ ਕੀ ਹੋਂਦੇ ਹੋ ਤੁਸੋ ਕੀ ਮਿਲਣਾ ਹੈ ਉਹ ਦਮ ਭਰ ਇਨਸ਼ਾਅੱਲਾ ਆਪਾਂ ਪੈਰਾਂ ਭਰਾਓ ਚੈੱਕ ਕਰੋ ਚਾਵਲ ਤਾਂ ਬਸ ਇਨਸ਼ਾਅੱਲਾ ਇੱਕ ਦੋ ਮਿੰਟਾਂ 'ਚ ਐ ਤਾਂ ਕਿਸ ਨੂੰ ਬਸ ਡਨ ਹੋਣੇ ਵਾਲੇ ਤੇ ਇਨਸ਼ਾਅੱਲਾ ਹੁਣ ਇਸ ਕੀ ਦੇਸਾਂ ਦਮਾਦ ਕੇ ਚਾਵਲ ਆਏ ਹਾਏ ਹਾਏ ਆਏ ਚਸਕੇ ਆ ਗਏ ਨੇ ਮਜ਼ੇ ਐ ਜਨਾਬ ਚੱਕੋ ਹਾਂ ਹੁਣ ਇਹਨਾਂ ਕੀ ਦਮ ਸ਼ਮ ਦੇਣੇ ਆ ਇਨਸ਼ਾਅੱਲਾ ਐ ਜਨਾਬ ਤਾਂ ਕਿਸ ਨੂੰ ਬੇਗਮ ਸਾਹਿਬਾ ਲਿੰਬੂ ਭਾਈ ਨੇ ਵਾਹ ਜੀ ਵਾਹ ਚਾਵਲ ਮਾਸ਼ਾਅੱਲਾ ਆਲਮੋਸਟ ਰੈਡੀ ਆ ਤੇ ਕਹਿੰਦੇ ਆਏ ਹਾਏ ਹੁਣ ਇਸਕੀ ਦਮ ਸ਼ਮ ਲਾਣੇ ਆ ਇਨਸ਼ਾਅੱਲਾ ਪਹਿਲਾਂ ਪਰੋ ਤੱਕ ਇਸ ਨੂੰ ਚਾਵਲ ਹੈ ਜਨਾਬ ਪ੍ਰੋਸੈਸ ਡਨ ਹੋ ਗਿਆ ਸਾਊਂਡ ਬਾਹਰ ਅਸੀਂ ਧਨੀਆ ਬਿਸਮਿਲਲਾ ਰਹਿਮਾਨ ਰਹੀਮ ਆ ਜਨਾਬ ਧਨੀਆ ਗਿਆ ਮਿਕਸ ਕਰਨੇ ਆ
ਆ ਗੱਲ ਤਾਂ ਜਨਾਬ ਬਸ 2 ਮਿੰਟ ਰਹਿਣਾ ਤੱਕ ਦਮ ਟਿਕਿਆ ਵਾ ਠੀਕ ਹੈ ਤਾਂ ਨਾਲ ਜਨਾਬ ਚਿਪਸ ਬਣੀ ਰਹੀ ਵਧੀਆ ਕਿਸਮ ਨੇ ਵਾਹ ਜੀ ਵਾਹ ਕੀ ਬਾਤ ਹੈ ਇਹ ਜਨਾਬ ਚੈੱਕ ਕਰੋ ਘਰਾਂ ਨੇ ਬਣਾਇਆ ਜਨਾਬ ਵਧੀਆ ਕਿਸਮ ਨਾਲ ਲੱਸੀ ਵਾਲਾ ਸਾਗ ਆਏ ਹਾਏ ਹਾਏ ਅੱਜ ਖਾਸ ਕਰ ਜਿਹੜੀਆਂ ਮਾੜੀਆਂ ਮਾਸੀਆਂ ਤਾਂ ਫੁੱਪੀਆਂ ਹੀ ਹਨ ਤਈਆਂ ਇੰਗਲੈਂਡ ਵਿੱਚ ਸਾਗ ਹੈ ਤੱਕੀ ਤਾਂ ਇੱਕ ਵਾਰੀ ਆਸਣ ਉਸਮਾਨ ਆਸਾਂ ਘੜਾ ਲੈ ਪਾਕਿਸਤਾਨ ਪਹੁੰਚਾ ਓ ਹੋ ਹੋ ਵਾਹ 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 ਕਿਆ ਟੇਸਟ ਹੈ ਫਾਈਨਲੀ ਫਾਈਨਲੀ ਜਨਾਬ ਚਾਵਲ ਅਲਹਮਦੁਲਿਲਾ ਦਾਲ ਹੋਈ ਗਿਆ ਸੈ ਕੋਲ ਆਣੋ ਜੀ ਹਾਏ ਹਾਏ ਕਲੋਜ਼ ਚੈੱਕ ਕਰੋ ਆ ਹਾ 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 ਇਹ ਲੁੱਕ ਚੈੱਕ ਕਰੋ ਭੈਣੋ ਭਰਾਓ ਮਜ਼ਾ ਆ ਗਿਆ ਜ਼ਬਰਦਸਤ ਕਸ਼ਬਈਆਂ ਨੇ ਵੱਲੇ ਹੁਣ ਜਨਾਬ ਤੱਕੀ ਸਕਣੇ ਹੁਣ ਕਲੋਜ਼ ਆਣੋ ਤੱਕੀ ਸਕਣੇ ਫਿਰ ਐ ਤੱਕ ਦਮ ਪਟਣੇ ਆ ਜਨਾਬ ਬਿਸਮਿਲ੍ਲਾ ਰਹਿਮਾਨ ਰਹੀਮ ਆ ਹਾ ਭੈਣੋ ਭਰਾਓ ਤੇ ਭੈ ਸਹੀ ਕਿਰੇ ਹੋਏ ਚਾਵਲ ਹੁਣ ਜਿਹੜਾ ਖਾਸਾ ਨਾ ਤਾਂ ਮਜ਼ਾ ਆਈ ਗਿਆ ਸੀ ਚੈੱਕ ਕੀਤਾ ਨੇ ਹੁਣ ਦੁਬਾਰਾ ਹੀ ਨਹੀਂ ਕੱਜੀ ਤਾਂ ਹੁਣ ਜਨਾਬ ਕੱਜੀ ਕਹਿੰਦੇ ਤਾਂ ਹੁਣ ਇਨਸ਼ਾਅੱਲਾ ਜਿਹੜਾ ਅਫਤਾਰ ਹੀ ਨੁਕਸਾਨ ਫਿਰ ਇਹਨਾਂ ਨੇ ਇਨਸ਼ਾਅੱਲਾ ਸੋ ਕਿ ਟੇਸਟ ਬਾਸਾਂ ਕਿ ਟੇਸਟ ਕੈਸਾ ਮੈਨੇ ਕਿ ਮੁਬਸ਼ਰ ਪੁੱਤਰੀ ਕੋਲ ਮਜ਼ਾ ਆਇਆ ਜਨਾਬ ਤਾਂ ਕਿਸ ਕੋ ਮਾਸ਼ਾਅੱਲਾ ਮਾਸ਼ਾਅੱਲਾ ਖੂਬਸੂਰਤ ਕਿਸਮ ਹੈ ਜਨਾਬ ਚਾਵਲ ਤਿਆਰ ਹੋ ਗਏ ਨਾਲ ਤਾਂ ਕਿਸ ਕੋ ਪਕੌੜੇ ਨਾਲ ਚਿਪਸ ਇੱਧਰ ਮੋਮੋ ਹਾਂਜੀ ਕੀ ਖਾਣੀ ਹੈ ਚਿਪਸ ਖਾਣੀ ਹੈ ਰਹਿਣਾ ਬਸ ਰੱਖਣੀ ਨਾ ਨਹੀਂ ਤਾਂ ਰੱਖਣੀ ਨਹੀਂ ਕੈਸੇ ਆਪਣੀ ਮਿਹਨਤ ਕੀਤੀ ਬਿਸਮਿਲ੍ਲਾ ਰਹਿਮਾਨ ਰਹੀਮ ਓਏ ਹੋ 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 ਕੀ ਬਾਤ ਹੈ ਮਜ਼ਾ ਆ ਗਿਆ ਵਧੀਆ ਵਧੀਆ ਮੈਨੂੰ ਕਹੇ ਨਾਈਸ ਨਾਈਸ ਵਾਹ ਜੀ ਵਾਹ ਜ਼ਬਰਦਸਤ ਟੇਸਟ ਹੈ ਚਾਵਲਾਂ ਦਾ ਚਲੋ ਜਨਾਬ ਜਲਦੀ ਜਲਦੀ ਚਾਵਲ ਸ਼ਾਵਲ ਖਾਣੇ ਆ ਚਾਵਲ ਖਾਏ ਤਾਂ ਫਿਰ ਇਨਸ਼ਾਅੱਲਾ ਮਿਲਦੇ ਹਾਂ